प्रमुख सकत्तर तकनीकी सिक्ख्या अते उद्योगिक सिखलाई विभाग श्री विवेक प्रताप जी दैस दे विराजमान सारिया शख्सियतां सीनियर पुलिस अते प्रशासनिक अधिकारी साहबान समूह डीन साहबान फैकल्टी अते स्टाफ मैंबर पतवंते सज्जनों प्रेस अते मीडिया दे सत्कारक मैंबर्स बहुत ही प्यारे विद्यार्थियों अते उन्हां दे सत्कारक मापे मैं आप सब नूं महाराजा रणजीत सिंह पंजाब टैक्निकल यूनिवर्सिटी बठिंडा विखे आउण ते तहे दिलों निघी जी आया आखदा हां। मैनूं इह दसदिआं माण महसूस हो रहा है कि महाराजा रणजीत सिंह पंजाब टैक्निकल यूनिवर्सिटी बठिंडा की यह दूजी कन्वोकेशन है जिन्हां विद्यार्थियों नूं डिग्री प्रदान की जानी है। मैं उन्हां सब नूं अगाऊं मुबारकबाद दिंदा हाँ। मैनूं बहुत खुशी है कि यूनिवर्सिटी जिन्हां उद्देशां अते टीचां नूं मुख रख के बनाई गई सी इह उन्हां टीचां अते उद्देशां नूं प्राप्त करन विच सफल होई है। किसे समय बठिंडा नूं विद्यक पक्खों पछड़िया इलाका समझा जांदा सी पर अज बठिंडा यूनिवर्सिटियां दा केंद्र बनिया होया है। पंजाब दे मालवे खिते दे लक्की जंगल दे इलाके विच इत्थों कुछ ही दूर तलवंडी साबो है जिसनों तख्त श्री दमदमा साहब वजो जाने जाता है। यह वह इतिहासिक स्थान है जिसनों गुरु की काशी वजो मान प्राप्त है। श्री गुरु गोबिंद सिंह जी ने इस स्थान पर बैठ के श्री गुरु ग्रंथ साहब जी की पावन बीड़ भाई मनी सिंह जी राही पूर्ण करवाण उपरंत बचती शाही ते कलमा जो लिखण लई पत्तियां गई सन कच्चे सरोवर विच पा के इस स्थान नूं विद्या दा केंद्र गुरु की काशी दा वरदान दिता सी। यूनिवर्सिटी किता मुखी तकनीकी सिक्ख्या दे नाल नाल खोज दे खेत्र विच भी बाखूबी अपना योगदान पा रही है। ना केवल उद्योगिक लोड़ां नूं पेशावर ढंग नाल पूरा कर रही है बल्कि मनुखां अंदर उचेरी नैतिकता भी पैदा कर रही है। यूनिवर्सिटी सिखण दा इक ब्रह्मंड है जिथे भारत के वक् वक् राज्यों तो विद्यार्थी पढ़ाई लिए आते हैं जो कि बहु सभ्याचारवाद की भावना अते अनेकता विच एकता की एक मिसाल है। यूनिवर्सिटी ने सिर्फ 6 साल दीआं प्राप्तियां के आधार उपर राष्ट्रीय मुलंकन अते मानता परिषद नैक तो पहले साइकिल विच ही मानता प्राप्त करके एक महत्वपूर्ण मील पत्थर स्थापित करदिआं उत्तरी भारत दीआं मुख तकनीकी संस्थावां विच शमूलियत कर ली है। यूनिवर्सिटी इस समय वक्-वक् फैकल्टीज अधीन 136 दे करीब कोर्स चला रही है। मैनूं तुहाडे नाल इह खुशी सांझी करदिआं बहुत माण महसूस हो रहा है कि यूनिवर्सिटी दे मेहनती अध्यापकां अते समूह स्टाफ दी मेहनत दी बदौलत मिनिस्ट्री आफ एजुकेशन दी अटल रैंकिंग 2021 अनुसार महाराजा रणजीत सिंह पंजाब टैक्निकल यूनिवर्सिटी बठिंडा ने राष्ट्र पद्धर दीआं नवीआं यूनिवर्सिटियां विच उच्च स्थान हासिल कीता है। इस साल यूनिवर्सिटी दे फार्मास्यूटिकल विभाग ने नैशनल इंस्टीट्यूशन आफ रैंकिंग फ्रेमवर्क विच राष्ट्रीय पद्धर ते 99वां रैंक हासिल करके पंजाब दीआं 5 चोटी दीआं सरकारी संस्थावां विच शमूलियत कर ली है।
ਇਹ ਪੰਜਾਬ ਦੀ ਪਹਿਲੀ ਅਜਿਹੀ ਸਰਕਾਰੀ ਯੂਨੀਵਰਸਿਟੀ ਹੈ ਜਿੱਥੇ ਏਮਸ ਬਠਿੰਡਾ ਦੇ ਸਹਿਯੋਗ ਨਾਲ ਡਾਕਟਰ ਆਫ ਫਾਰਮੇਸੀ ਦਾ ਕੋਰਸ ਸ਼ੁਰੂ ਕੀਤਾ ਗਿਆ ਹੈ। ਮੈਂ ਇਹ ਦੱਸਣ ਲਈ ਵੀ ਇਸ ਮੌਕੇ ਨੂੰ ਢੁਕਵਾਂ ਸਮਝਦਾ ਹਾਂ ਕਿ ਯੂਨੀਵਰਸਿਟੀ ਵੱਲੋਂ ਵਿਦਿਆਰਥੀਆਂ ਨੂੰ ਕਿੱਤਾ ਮੁਖੀ ਮਹਾਰਤ ਦੇਣ ਲਈ ਨਵੇਂ ਕੋਰਸ ਸ਼ੁਰੂ ਕੀਤੇ ਗਏ ਹਨ ਜੋ ਵਿਦਿਆਰਥੀਆਂ ਨੂੰ ਨਵੇਂ ਖੇਤਰਾਂ ਤੇ ਹੁਨਰਾਂ ਨਾਲ ਜੋੜਨਗੇ। ਯੂਨੀਵਰਸਿਟੀ ਵਿਦੇਸ਼ਾਂ ਵਿੱਚ ਪੜ੍ਹਾਈ ਕਰਨ ਦੇ ਚਾਹਵਾਨ ਨੌਜਵਾਨਾਂ ਨੂੰ ਉੱਚ ਹੁਨਰ ਅਤੇ ਤਕਨੀਕੀ ਗਿਆਨ ਨਾਲ ਵਿਦੇਸ਼ ਭੇਜਣ ਦੀ ਯੋਜਨਾ ਤਹਿਤ ਇੱਥੇ ਦਾਖਲਾ ਲਓ ਵਿਦੇਸ਼ ਪੜ੍ਹੋ ਪਾਥਵੇ ਪ੍ਰੋਗਰਾਮ ਪ੍ਰਦਾਨ ਕਰ ਰਹੀ ਹੈ। MRSPTU ਨੇ ਉਦਯੋਗ ਅਕਾਦਮਿਕ ਸੰਬੰਧਾਂ ਨੂੰ ਵਧਾਉਣ ਲਈ ਕਾਰਪੋਰੇਟ ਰਿਸੋਰਸ ਸੈਂਟਰ ਦੀ ਸਥਾਪਨਾ ਕੀਤੀ ਹੈ ਜੋ ਵਿਦਿਆਰਥੀਆਂ ਨੂੰ ਰੁਜ਼ਗਾਰ ਦੇ ਵਧੇਰੇ ਮੌਕੇ ਪ੍ਰਦਾਨ ਕਰਨ ਲਈ ਸਹਾਈ ਸਿੱਧ ਹੋ ਰਿਹਾ ਹੈ। ਵਿਦਿਆਰਥੀਆਂ ਨੂੰ ਵੱਖ ਵੱਖ ਗਤੀਵਿਧੀਆਂ ਵਿੱਚ ਭਾਗ ਲੈਣ ਲਈ ਪ੍ਰੇਰਿਤ ਕਰਕੇ ਬਹੁਪੱਖੀ ਵਿਕਾਸ ਕੀਤਾ ਜਾਂਦਾ ਹੈ। CRC ਅਤੇ ਪਲੇਸਮੈਂਟ ਸੈੱਲ ਵੱਲੋਂ ਪਿਛਲੇ ਸਾਲ ਵੱਖ ਵੱਖ ਨਾਮੀ ਕੰਪਨੀਆਂ ਅਤੇ ਉਦਯੋਗਾਂ ਵਿੱਚ ਵਿਦਿਆਰਥੀਆਂ ਨੂੰ ਢੁਕਵਾਂ ਰੁਜ਼ਗਾਰ ਮੁਹੱਈਆ ਕਰਵਾਇਆ ਗਿਆ ਹੈ। ਇੱਥੋਂ ਤੱਕ ਕਿ ਪ੍ਰੀ ਫਾਈਨਲ ਦੇ ਵਿਦਿਆਰਥੀਆਂ ਦੀ ਚੋਣ ਵੀ 50,000 ਰੁਪਏ ਪ੍ਰਤੀ ਮਹੀਨਾ ਪੇਡ ਇੰਟਰਨਸ਼ਿਪ ਲਈ ਹੋ ਚੁੱਕੀ ਹੈ। ਭਾਰਤ ਦੇ ਪ੍ਰਮੁੱਖ ਇੰਟਰਨਸ਼ਿਪ ਅਤੇ ਸਿਖਲਾਈ ਪਲੇਟਫਾਰਮ ਇੰਟਰਸ਼ਾਲਾ ਵੱਲੋਂ ਇੰਟਰਨਸ਼ਿਪ ਦਿਵਸ ਮੌਕੇ ਕਰਵਾਏ ਗਏ ਇੱਕ ਸਰਵੇਖਣ ਵਿੱਚ ਯੂਨੀਵਰਸਿਟੀ ਨੂੰ ਸੂਬਾ ਪੱਧਰੀ ਰੈਂਕਿੰਗ ਨਾਲ ਸਨਮਾਨਿਤ ਕੀਤਾ ਗਿਆ ਹੈ। ਮੈਨੂੰ ਇਹ ਦੱਸਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੀ ਸੰਸਥਾ ਦੇ ਸਾਬਕਾ ਵਿਦਿਆਰਥੀਆਂ ਨੇ ਇਸਰੋ ਚੰਦਰਯਾਨ 3 ਮਿਸ਼ਨ 'ਚ ਵੀ ਉੱਘਾ ਯੋਗਦਾਨ ਪਾ ਕੇ ਸੰਸਥਾ ਦਾ ਨਾਮ ਰੋਸ਼ਨ ਕੀਤਾ ਹੈ। ਨੈਸ਼ਨਲ ਕਾਊਂਸਲ ਆਫ ਵੋਕੇਸ਼ਨਲ ਐਜੂਕੇਸ਼ਨ ਐਂਡ ਟ੍ਰੇਨਿੰਗ ਵੱਲੋਂ ਨੌਕਰੀਆਂ ਨਾਲ ਸੰਬੰਧਿਤ ਹੁਨਰ ਪ੍ਰਦਾਨ ਕਰਨ ਲਈ ਅਵਾਰਡਿੰਗ ਬਾਡੀ ਦਾ ਦਰਜਾ ਦੇਣ ਨਾਲ ਇਹ ਯੂਨੀਵਰਸਿਟੀ ਦੇਸ਼ ਦੀ ਮੋਹਰੀ ਸਕਿੱਲ ਯੂਨੀਵਰਸਿਟੀ ਵੱਲੋਂ ਵਿਕਸਿਤ ਹੋ ਰਹੀ ਹੈ। ਮੈਂ ਆਪਣੇ ਭਾਵੇਂ ਕਿ ਆਉਣ ਵਾਲੇ ਸਮੇਂ ਵਿੱਚ ਯੂਨੀਵਰਸਿਟੀ ਆਰਥਿਕ ਤੌਰ 'ਤੇ ਖੁਦ ਮੁਖਤਿਆਰ ਸੰਸਥਾ ਵਜੋਂ ਸਥਾਪਿਤ ਹੋਵੇਗੀ ਪਰ ਇਸ ਸ਼ੁਰੂਆਤੀ ਸਮੇਂ ਦੌਰਾਨ ਪੰਜਾਬ ਸਰਕਾਰ ਦੀ ਸਹਾਇਤਾ ਨਾਲ ਹੀ ਯੂਨੀਵਰਸਿਟੀ ਨੂੰ ਤਰੱਕੀ ਵੱਲ ਲਿਜਾਇਆ ਜਾ ਸਕਦਾ ਹੈ। ਮੈਂ ਪ੍ਰਮੁੱਖ ਸਕੱਤਰ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ ਵਿਭਾਗ ਸ਼੍ਰੀ ਵਿਵੇਕ ਪ੍ਰਤਾਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਯੂਨੀਵਰਸਿਟੀ ਵਿੱਚ ਬੁਨਿਆਦੀ ਢਾਂਚਾ ਮਜ਼ਬੂਤ ਕਰਨ, ਸੋਧੇ ਹੋਏ ਪੇ ਸਕੇਲ ਪੂਰਨ ਰੂਪ ਵਿੱਚ ਲਾਗੂ ਕਰਨ ਅਤੇ ਰੈਗੂਲਰ ਫੈਕਲਟੀ ਅਤੇ ਦਫ਼ਤਰੀ ਅਮਲੇ ਦੀ ਘਾਟ ਨੂੰ ਪੂਰਾ ਕਰਨ ਲਈ ਸਾਨੂੰ ਪੰਜਾਬ ਸਰਕਾਰ ਪਾਸੋਂ ਆਰਥਿਕ ਸਹਾਇਤਾ ਮੁਹੱਈਆ ਕਰਵਾਉਣ ਵਿੱਚ ਸਾਡਾ ਮਾਰਗਦਰਸ਼ਕ ਬਣ। ਅੰਤ ਵਿੱਚ ਯੂਨੀਵਰਸਿਟੀ ਦੇ ਵਿਹੜੇ ਵਿੱਚ ਆ ਕੇ ਭਾਗਾ ਭਰਿਆ ਬਣਾਉਣ ਲਈ ਮੈਂ ਆਪ ਸਭ ਦਾ ਰਿਣੀ ਹਾਂ। ਮੈਂ ਤਹਿ ਦਿਲੋਂ ਆਪ ਸਭ ਦਾ ਸਵਾਗਤ ਅਤੇ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਯੂਨੀਵਰਸਿਟੀ ਦੀਆਂ ਪ੍ਰਾਪਤੀਆਂ ਦੇ ਪ੍ਰਮੁੱਖ ਜਸ਼ਨਾਂ ਦੇ ਪ੍ਰੋਗਰਾਮ ਦੂਜੀ ਕਨਵੋਕੇਸ਼ਨ ਵਿੱਚ ਸ਼ਾਮਲ ਹੋ ਕੇ ਸਾਡੇ ਮਾਣ ਤੇ ਸ਼ਾਨ ਵਿੱਚ ਵਾਧਾ ਕੀਤਾ ਹੈ। ਧੰਨਵਾਦ। ਬਿਜ਼ਨਸ ਐਡਮਿਨਿਸਟ੍ਰੇਸ਼ਨ 2022 ਜ਼ਿਲ੍ਹਾ ਮੈਡਮ। ਦਿਲਪ੍ਰੀਤ ਕੌਰ ਮਾਸਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ 2023 ਗੋਲਡ ਮੈਡਲ। ਪੁਨੀਤ ਕੌਰ ਮਾਸਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ 2023 ਸਿਲਵਰ ਮੈਡਲ। ਰੱਜੀ ਰਾਣੀ ਮਾਸਟਰ ਆਫ ਕਾਮਰਸ 2023 ਗੋਲਡ ਮੈਡਲ। ਕੁਲਦੀਪ ਕੌਰ ਮਾਸਟਰ ਆਫ ਕਾਮਰਸ 2023 ਸਿਲਵਰ ਮੈਡਲ। ਸੈਕਟਰੀ ਆਫ ਫਾਰਮੇਸੀ ਕ੍ਰਿਸ਼ ਪੱਲਾ ਡਾਕਟਰ ਆਫ ਫਾਰਮੇਸੀ 2023 ਗੋਲਡ ਮੈਡਲ।